चंडीगढ़ के खास तौर पर धारा 144 लागू हुई है, 5 जने तो वध नहीं इकट्ठे हो सकते। मोहाली के भी प्रशासन ने कर दिया गया भी धारा 144 लागू है, 5 जने तो वध इकट्ठे नहीं हो सकते। मार्च होना फिर की लगता भी मोहाली प्रशासन कार्रवाई कर सकता फिर सारी संगत आ कि इकट्ठ ये 5 ही ने धारा 144 जी पहली बार लगनी अगे नहीं लगियां धारा ये कहते वो ना हो जिस तरह किसान अंदोलन भी जोड़ा सी वो बड़े शिखर से जाके 3 काले कानून तो रद्द कराते, लेकिन कुछ बंदे साढ़े जिहड़े समझौता करके आ गए तो वो अज सानू फिर मोर्चे लाने पै रहे हैं भी इस तरह ना हो। लगता है सरकार बदल चुकिया ने, मौजूदा सरकार भी हैगी है, पहला भी कहें सी भी इंसाफ दवा देंगे सौं खा लिया गुटका साहब दियाँ, तस फिर बदल दिते गए, फिर चली गई सरकार, फिर हम मौजूदा सरकार है वो भी कहते नजर आते इन्हों के जेडे कुंवर विजय प्रताप वो भी नेड़े से कहते भी सिट बिल्कुल नेड़े है, इंसाफ तो वटते पिया। फिर जे गल की जाए स्पीकर विधानसभा के वह भी जाके कह के आते हैं कि एक महीने बाद जो शुकराना अखंड पाठ साहब होएगा तो सिख संगत खुशी के नाल कहती है चलो वधिया इंसाफ मिल जाएगा। की लगता फिर सरकारां नूं ही नहीं पता लग रहा भी इंसाफ कितने पे है, जां फिर उत्ते कोई वड्डा दबाव पिया होया भी इंसाफ देना नहीं चाहते भी वड्डे कोई तड़नाड़ ने। ये वड्डा ही है दिल्ली तखत, दिल्ली तखत पंजाब नूं इंसाफ नहीं देना चाहता। पंथक मुद्दों को लेकर सिख संगत फिर तो इकट्ठी हो जा रही है, जिथे कि तस्वीर देखने को मिलती ने कि वक् वक् थावां दे उत्ते रोस प्रदर्शन होंगे ने, लगातार इंसाफ लग मोर्चे मंगते हैं कि इंसाफ दिता जाए। इस दे विच अगर जो गल की जाए बंदी सिंह की रिहाई की गल आ जाती है, बेअदबी की गल आ जाती है, तो जिहड़े सिंह शहीद होए सी उन्हां दी गल आ जाती है, जिहड़े सरूप लापता हो चुके ने उन्हां दी गल आ जाती है, लगातार गल्लां आउंदियां ने पर इंसाफ नहीं मिलता। सरकारां बदल चुकियां ने, तो अज सिख संगत गुरद्वारा श्री अमृतसर दे विच इकट्ठी हो रही है, तो मार्च किया जाना चंडीगढ़ वल कूच होएगी। बलदेव सिंह सिरसा ये भी इत्थे मौजूद ने, तो होर भी जिहड़ी है सिख कौम बहुत सारी नौजवान बजुर्ग मतावां इत्थे पहुंचे ने। सिर साहब अज जिहड़ा इकट्ठ है लगातार पंथक मुद्दों लैके हुंदा आ रहा, तो पहला भी IGPC भी कर दिया जी अपने पद्धर से, वक् वक् सरकार ने जी सियासत भी कर ली बेअदबी के उत्ते सिंघां नूं लैके, तो हुण की लगता जिहड़ा अज दा इकट्ठ इस तो की सुनेहा जाएगा, की लगता है इस इकट्ठ नूं देख के कोई फर्क पेगा सरकार दे उत्ते? देखो सरकारां नूं तो फर्क उदों ही पैणा है जदों लोक इकट्ठे होणगे, इकट्ठ हो रहा है अगे इस इकट्ठ के जड़े ने रिजल्ट की निकलते ने यह मोर्चा चलण तो सब कुछ तुहाडे सामने आ जाएगा। असी तो केवल अपनी जिस तरह जिहड़ी साडी संस्था लोक भलाई इंसाफ वैलफेयर सोसाइटी, असी अपनी संस्था वालों जिहड़ा अज ये मोर्चा चल रहा है इस मोर्चे को सपोर्ट करने वास्ते आए हैं, क्योंकि ये कौमी काज ने, तो इन्हां कौमी काजां नूं लैके असी हुण तक आप भी लड़ाई लड़ते हैं, तो मसले तो होर भी बड़े ने, पर जिहड़े इन्होंने चार मुद्दे लैके इन्होंने इत्थे अज मोर्चा ये शुरू करने वास्ते प्रोग्राम लिखा है, असी इहदी सपोर्ट करन आए हैं, तो नाल यह भी गल कहन वास्ते असी इन्हां नूं बड़े मतलब कि जिहड़ा दृढ़ इरादे नाल भी, तो इन्हां नूं यह भी गल जिहड़ी आ कहने कि भाई जे तुसीं हुण इह मोर्चा लाया तो इस मोर्चे दे विच जिहड़ियां मंगां रखियां जिस तरह कि बंदी सिंघां दी रिहाई की गल करिए, तो जिन्ना चिर वो रिहा हो के आपो अपने घर नहीं जाते उन्ना चिर मोर्चा रहे, जिहड़े 328 सरूप ने वो साडे सामने नहीं आउंदे उन्ना चिर यह मोर्चा चलना चाहिए है। और जिहड़ा इंसाफ मोर्चा जिहड़ा बाइबल कलां जिन्होंने गोलियां चलाईया जिन्होंने सिंह शहीद किए जिहदे संबंध में अज भी भाई सुखराज सिंह उत्थे मोर्चा ला के बैठा साल तो उत्ते समा हो गया, उन्हां दोषियों नूं फड़ के जेलां च बंद नहीं किया जाता, असीं तो कहांगे भी इन्हां नूं सजावां दवाउण तक जिहड़ियां ने फास्ट ट्रैक अदालतां बन, तो उन्हां चिर मोर्चे जिहड़े आ ये चलण, तो यह उन्हां नूं सजावां दवा के तो फिर ये मोर्चा ये गल कहण वास्ते इन्हां नूं आए भी असीं तुहाडी सपोर्ट कर रहे हैं, लेकिन इहदे विच जिहड़ियां ये मंगा ने जिन्हां नूं लैके चले जाए ये कहते वो ना हो भी जिस तरह किसान अंदोलन भी जिहड़ा सी वो बड़े शिखर से जाके 3 काले कानून तो रद्द कराते, लेकिन कुछ बंदे साढ़े जिहड़े समझौता करके आ गए तो वो अज सानू फिर मोर्चे लाने पै रहे हैं भी इस तरह ना हो मोर्चा कितने दोबारा फिर ना करना। इस गल की जाए मोर्चे लगते हैं तो इंसाफ मंगन की कोशिश की जा रही है कि इंसाफ दिता जाए, सियासत बहुत हो रही है, मैं शुरुआत भी कह रहा, तो लगातार मुख्यमंत्री बदल गए पंजाब सरकार के
ਤਾਂ ਕੇਂਦਰ ਸਰਕਾਰ ਵੀ ਇਸ ਦੇ ਉੱਤੇ ਸਿੱਖਾਂ ਦੇ ਨੇੜੇ ਹੁੰਦੀ ਜਾ ਰਹੀ ਹੈ ਕਿ ਸਿੱਖਾਂ ਵਰਗਾ ਕੋਈ ਨਹੀਂ ਹੈਗਾ, ਸਿੱਖਾਂ ਵਰਗਾ ਬਲੀਦਾਨ ਕਿਸੇ ਨੇ ਨਹੀਂ ਦਿੱਤਾ, ਅਜਿਹੀਆਂ ਗੱਲਾਂ ਕੀਤੀਆਂ ਜਾਂਦੀਆਂ ਨੇ। ਪਰ ਜਦੋਂ ਇਨਸਾਫ ਦੀ ਗੱਲ ਆਉਂਦੀ ਹੈ ਸਾਰਿਆਂ ਦੇ ਮੂੰਹ ਬੰਦ ਹੋ ਜਾਂਦੇ ਨੇ, ਫਿਰ ਉੱਥੇ ਕੀ ਲੱਗਦਾ, ਉੱਥੇ ਸਿੱਖ ਸੰਗਤ ਦੇ ਦਿਲ ਨੂੰ ਠੇਸ ਪਹੁੰਚਦੀ ਹੈ ਕਿ ਇਨਸਾਫ ਦੇਣਾ ਨਹੀਂ ਚਾਹੁੰਦੇ ਜਾਂ ਫਿਰ ਜਾਣ ਬੁੱਝ ਕੇ ਇੱਕ ਸਿਆਸਤ ਕਰਨ ਦੀ ਜਿਹੜੀ ਹੈ ਰਾਹ ਫੜਿਆ ਹੋਇਆ ਵੀ ਸਿਆਸਤ ਕਰੀ ਜਾਈਏ? ਦੇਖੋ, ਜਿਹੜੇ ਰਾਜਨੀਤਿਕ ਲੋਕ ਉਹਨਾਂ ਰਾਜਨੀਤੀ ਕਰਨੀ ਆ, ਇਹ ਅੱਜ ਨਹੀਂ, ਇਹ ਸ਼ੁਰੂ ਤੋਂ ਲੈ ਕੇ ਚੱਲਿਆ ਆ ਰਿਹਾ। ਗੁਰੂ ਨਾਨਕ ਪਾਤਸ਼ਾਹ ਦੇ ਟਾਈਮ 'ਤੇ ਵੀ, ਉਸ ਟਾਈਮ 'ਤੇ ਵੀ ਜਿਹੜੇ ਰਾਜ ਕਰਦਾ ਲੋਕ ਸੀ ਉਹਨਾਂ ਨੇ ਕੀ ਕੀਤਾ, ਤਾਂ ਹੀ ਤਾਂ ਗੁਰੂ ਨਾਨਕ ਪਾਤਸ਼ਾਹ ਨੂੰ ਬਾਬਰ ਨੂੰ ਜਾਬਰ ਕਹਿਣਾ ਪਿਆ, ਔਰ ਗੁਰੂ ਸਾਹਿਬ ਨੂੰ ਇਹ ਗੱਲ ਕਹਿਣ ਦਿੱਤੇ ਉਹਨਾਂ ਨੂੰ ਜੇਲ੍ਹਾਂ 'ਚ ਬੰਦ ਹੋਣਾ ਪਿਆ। ਪੰਚਮ ਪਾਤਸ਼ਾਹ ਦੀ ਸ਼ਹਾਦਤ ਕੀਤੀ ਮੌਕੇ ਦੀ ਹਕੂਮਤ ਨੇ ਕੀਤੀ ਸੀ, ਛੇਵੇਂ ਪਾਤਸ਼ਾਹ ਨੇ ਜੰਗਾਂ ਲੜੀਆਂ ਸੀ ਅਤੇ ਮੌਕੇ ਦੀ ਹਕੂਮਤ ਨਾਲ ਲੜੀਆਂ ਸੀ, ਨਵੇਂ ਪਾਤਸ਼ਾਹ ਨੇ ਸ਼ਹਾਦਤ ਦਿੱਤੀ ਆ ਅਤੇ ਮੌਕੇ ਦੀ ਹਕੂਮਤ ਨੇ ਉਹਨਾਂ ਨੂੰ ਸ਼ਹੀਦ ਕੀਤਾ, ਦਸਵੇਂ ਪਾਤਸ਼ਾਹ ਨੇ ਜੰਗਾਂ ਲੜੀਆਂ ਨੇ ਅਤੇ ਜ਼ੁਲਮ ਦੇ ਖਿਲਾਫ਼ ਅਤੇ ਉਹ ਵੀ ਮੌਕੇ ਦੀ ਹਕੂਮਤ ਨਾਲ ਲੜੀਆਂ ਨੇ। ਉਸ ਤੋਂ ਬਾਅਦ ਸਮੇਂ ਚਾਹੇ ਬਾਬਾ ਬੰਦਾ ਸਿੰਘ ਬਹਾਦਰ ਆ ਜਾਂ ਬਾਬਾ ਦੀਪ ਸਿੰਘ ਵਰਗੇ, ਉਹਨਾਂ ਨੇ ਸਾਰਿਆਂ ਨੇ ਅੱਜ ਤੱਕ ਜਿਹੜੀ ਅਸੀਂ ਜ਼ੁਲਮ ਦੇ ਖਿਲਾਫ਼ ਹੀ ਲੜਾਈਆਂ ਲੜੀਆਂ ਨੇ। ਇਹ ਸਰਕਾਰਾਂ ਇਹੋ ਕੁਝ ਹੀ ਕਰਦੀਆਂ ਜ਼ੁਲਮ ਸਾਹਿਬ। ਗੁਰੂ ਨਾਨਕ ਪਾਤਸ਼ਾਹ ਨੇ ਇੱਕ ਇਹ ਜਿਹੜਾ ਸਿੱਖ ਧਰਮ ਅਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਖਾਲਸਾ ਪੰਥ ਦੀ ਜਿਹੜੀ ਇਹ ਨੀਂਹ ਰੱਖ ਕੇ ਖਾਲਸਾ ਪੰਥ ਸਾਜਿਆ, ਜਿਹੜਾ ਇਹ ਜ਼ੁਲਮ ਦੇ ਖਿਲਾਫ਼ ਲੜਦਾ ਹੈ ਅਤੇ ਇਸੇ ਤਰ੍ਹਾਂ ਲੜਦਾ ਜਿਹੜਾ ਇਹ ਰਹੇਗਾ। ਕੀ ਲੱਗਦਾ, ਸਰਕਾਰਾਂ ਬਦਲ ਚੁੱਕੀਆਂ ਨੇ, ਮੌਜੂਦਾ ਸਰਕਾਰ ਵੀ ਹੈਗੀ ਹੈ, ਪਹਿਲਾਂ ਵੀ ਕਹਿੰਦੇ ਸੀ ਵੀ ਇਨਸਾਫ ਦਵਾ ਦਾਂਗੇ ਸੌਹਾਂ ਖਾ ਲਈਆਂ ਗੁਟਕਾ ਸਾਹਿਬ ਦੀਆਂ, ਤਾਂ ਫਿਰ ਬਦਲ ਦਿੱਤੇ ਗਏ, ਫਿਰ ਚੱਲੀ ਗਈ ਸਰਕਾਰ, ਫਿਰ ਹੁਣ ਮੌਜੂਦਾ ਸਰਕਾਰ ਆ। ਉਹ ਵੀ ਕਹਿੰਦੇ ਨਜ਼ਰ ਆਉਂਦੇ ਸੀ ਇਹਨਾਂ ਦੇ ਜਿਹੜੇ ਕੁੰਵਰ ਜੇ ਪ੍ਰਤਾਪ, ਉਹ ਵੀ ਨੇੜੇ ਸੀ, ਕਹਿੰਦੇ ਵੀ ਸਿੱਟ ਬਿਲਕੁਲ ਨੇੜੇ ਆ, ਇਨਸਾਫ ਤਾਂ ਵੱਟ 'ਤੇ ਪਿਆ। ਫਿਰ ਜੇ ਗੱਲ ਕੀਤੀ ਜਾਵੇ ਸਪੀਕਰ ਵਿਧਾਨ ਸਭਾ ਦੇ, ਉਹ ਵੀ ਜਾ ਕੇ ਕਹਿ ਕੇ ਆਉਂਦੇ ਨੇ ਕਿ ਇੱਕ ਮਹੀਨੇ ਬਾਅਦ ਜਿਹੜਾ ਸ਼ੁਕਰਾਨਾ ਅਖੰਡ ਪਾਠ ਸਾਹਿਬ ਹੋਏਗਾ ਤਾਂ ਸਿੱਖ ਸੰਗਤ ਖੁਸ਼ੀ ਦੇ ਨਾਲ ਕਹਿੰਦੀ ਹੈ ਚਲੋ ਵਧੀਆ, ਇਨਸਾਫ਼ ਮਿਲ ਜਾਏਗਾ। ਕੀ ਲੱਗਦਾ, ਫਿਰ ਸਰਕਾਰਾਂ ਨੂੰ ਹੀ ਨਹੀਂ ਪਤਾ ਲੱਗ ਰਿਹਾ ਵੀ ਇਨਸਾਫ਼ ਕਿੱਥੇ ਪਈ ਆ, ਜਾਂ ਫਿਰ ਉੱਤੇ ਕੋਈ ਵੱਡਾ ਦਬਾਅ ਪਿਆ ਹੋਇਆ ਵੀ ਇਨਸਾਫ਼ ਦੇਣਾ ਨਹੀਂ ਚਾਹੁੰਦੇ, ਵੀ ਵੱਡੇ ਕੋਈ ਤੜਨਾੜ ਨੇ? ਬਿਲਕੁਲ ਠੀਕ, ਜਿਹੜੀ ਗੱਲ ਤੁਸੀਂ ਕਹੀ ਹੈ ਨਾ ਵੀ ਇਹਦੇ ਪਿੱਛੇ ਕੋਈ ਵੱਡਾ ਤਿਆਰ, ਇਹ ਵੱਡਾ ਹੀ ਆ, ਦਿੱਲੀ ਤਖ਼ਤ, ਦਿੱਲੀ ਤਖ਼ਤ ਪੰਜਾਬ ਨੂੰ ਇਨਸਾਫ਼ ਨਹੀਂ ਦੇਣਾ ਚਾਹੁੰਦਾ, ਕਿਉਂਕਿ ਪੰਜਾਬ ਦੇ ਨਾਲ ਸ਼ੁਰੂ ਤੋਂ ਲੈ ਕੇ ਇਹ ਧਰੋਹ ਕਮਾਉਂਦੀ ਰਹੀ ਹੈ। ਜਿਹੜੀ ਵੀ ਸਰਕਾਰ ਦਿੱਲੀ ਤੱਕ 'ਤੇ ਬੈਠੀ ਆ ਉਹ ਧਰੋਹ ਕਮਾਉਂਦੀ ਰਹੀ ਆ, ਔਰ ਜਿਹੜੀਆਂ ਪੰਜਾਬ ਦੇ ਵਿੱਚ ਇਹ ਸਰਕਾਰਾਂ ਆਉਂਦੀਆਂ ਨੇ ਇਹ ਦਿੱਲੀ ਦੇ ਅਧੀਨ ਹੀ ਨੇ। ਜਿਸ ਤਰ੍ਹਾਂ ਇਹਨਾਂ ਨੂੰ ਉਹ ਤਾਰ ਜਿੱਥੇ ਪਿੱਛੋਂ ਜਿਹੜੀ ਹਿਲਦੀ ਆ ਉਸੇ ਤਰ੍ਹਾਂ ਇਹ ਜਿਹੜਾ ਇਹ ਰਾਜ ਕਰਦੇ ਨੇ। ਇਹ ਆਪਣੇ ਕੋਈ ਇਹ ਆਜ਼ਾਦਾਨਾ ਤੌਰ ਦੇ ਉੱਤੇ ਇਹ ਰਾਜ ਨਹੀਂ ਕਰ ਰਹੇ, ਇਹ ਤਾਂ ਦਿੱਲੀ ਤਖ਼ਤ ਜਿਸ ਤਰ੍ਹਾਂ ਇਹਨਾਂ ਨੂੰ ਚਲਾਉਂਦਾ ਉਸੇ ਤਰ੍ਹਾਂ ਹੀ ਚੱਲਦੇ ਨੇ, ਨਹੀਂ ਤਾਂ ਇਹ ਇਸ ਤਰ੍ਹਾਂ ਕਿਉਂ ਹੁੰਦਾ? ਅੱਜ ਫਿਰ ਕੀ ਛਵੀ ਰਹਿਣ ਵਾਲੀ ਹੈ ਜੋ ਅੱਜ ਮੋਰਚੇ ਦੀ ਛਵੀ ਹੈ? ਤਾਂ ਕਿਉਂਕਿ ਚੰਡੀਗੜ੍ਹ ਦੇ ਵਿੱਚ ਖਾਸ ਤੌਰ 'ਤੇ ਧਾਰਾ 144 ਲਾਗੂ ਹੋਈ ਹੈ, 5 ਜਣੇ ਤੋਂ ਵੱਧ ਨਹੀਂ ਇਕੱਠੇ ਹੋ ਸਕਦੇ। ਮੋਹਾਲੀ ਦੇ ਵਿੱਚ ਵੀ ਇਹ ਪ੍ਰਸ਼ਾਸਨ ਨੇ ਕਰ ਦਿੱਤਾ ਗਿਆ ਵੀ ਧਾਰਾ 144 ਲਾਗੂ ਹੈ, 5 ਜਣਿਆਂ ਤੋਂ ਵੱਧ ਇਕੱਠੇ ਨਹੀਂ ਹੋ ਸਕਦੇ। ਮਾਰਚ ਹੋਣਾ, ਫਿਰ ਕੀ ਲੱਗਦਾ ਵੀ ਮੋਹਾਲੀ ਪ੍ਰਸ਼ਾਸਨ ਕਾਰਵਾਈ ਕਰ ਸਕਦਾ ਫਿਰ ਸਾਰੀ ਸੰਗਤ 'ਤੇ? ਆਹ ਕਿੰਨਾ ਇਕੱਠ, ਇਹ 5 ਹੀ ਨੇ ਅਤੇ ਇਹ ਧਾਰਾ 44 ਜਿਹੜੀ ਹੈ ਪਹਿਲੀ ਵਾਰ ਲੱਗਣੀ, ਅੱਗੇ ਨਹੀਂ ਲੱਗੀਆਂ ਧਾਰਾ, ਧਾਰਾਂ ਪਹਿਲਾਂ ਵੀ ਲੱਗਦੀਆਂ ਰਹੀਆਂ, 144 ਲੱਗਦੀਆਂ ਰਹੀਆਂ ਅਤੇ ਅੱਜ ਵੀ ਜਿਹੜੀਆਂ ਲੱਗੀ ਕੋਈ ਅਲੋਕਾਰ ਨਹੀਂ ਲੱਗਣੀ। ਸੋ ਇਹ ਗੱਲਾਂ ਇਸੇ ਤਰ੍ਹਾਂ ਹੀ ਆ, ਲੜਾਈ ਜਿਨ੍ਹਾਂ ਨੇ ਸੰਘਰਸ਼ ਕਰਨਾ ਉਹਨਾਂ ਸੰਘਰਸ਼ ਕਰ ਦੇਣਾ, ਅਤੇ ਸਰਕਾਰਾਂ ਨੇ ਜੋ ਆਪਣੇ ਹਿਸਾਬ ਨਾਲ ਜੋ ਉਹਨਾਂ ਨੇ ਤਸੱਦ ਜ਼ੁਰਮ ਜੋ ਧਾਰਾ 144 ਛੱਡ ਕੇ ਇਹ ਤਾਂ ਹੋਰ ਵੀ ਪਤਾ ਨਹੀਂ ਕੀ ਕੁਛ ਕਰਨਗੇ, ਉਹ ਇਹ ਪਿੱਛੇ ਵੀ ਕਰਦੇ ਆ ਅਤੇ ਅੱਗੇ ਕਰਦੇ ਰਹਿਣਾ, ਅਤੇ ਇਹਨਾਂ ਚੀਜ਼ਾਂ ਤੋਂ ਡਰਨ ਥੋੜ੍ਹਾ ਲੱਗਦਾ। ਮਤਲਬ ਮੋਰਚਾ ਫਤਿਹ ਕਰ, ਦੇਖੋ ਮੋਰਚਾ ਇਹ ਚੱਲੇਗਾ ਅੱਗੇ ਗਾਂ, ਅਸਲ ਗੱਲ ਜਿਹੜੀ ਆ ਉਹ ਅਸੀਂ ਤਾਂ ਇੱਕ, ਮੈਂ ਤੁਹਾਨੂੰ ਫਿਰ ਕਹਿ ਦਿਆਂ ਕਿ ਅਸੀਂ ਤਾਂ ਸਪੋਰਟ ਕਰਨ ਵਾਸਤੇ ਇੱਥੇ ਪਹੁੰਚੇ ਹਾਂ, ਇਹ ਕੌਮੀ ਮਸਲੇ ਨੇ, ਕੌਮੀ ਮਸਲਿਆਂ ਨੂੰ ਲੈ ਕੇ ਜਿਹੜੇ ਅੱਜ ਸਾਡੇ ਸੱਜਣਾਂ ਨੇ ਇਹ ਮੋਰਚਾ, ਲੋਕ ਇਨਸਾਫ ਮੋਰਚਾ ਜਿਹੜਾ ਇਹ ਸ਼ੁਰੂ ਕੀਤਾ, ਅਸੀਂ ਉਹਨਾਂ ਦੀ ਸਪੋਰਟ ਕਰਨ ਵਾਸਤੇ। ਬਹੁਤ ਸ਼ੁਕਰੀਆ ਬਲਦੇਵ ਸਿੰਘ ਸਿਰਸਾ ਸਾਡੇ ਨਾਲ ਸੀ। ਤਾਂ ਸਾਫ਼ ਤੌਰ 'ਤੇ ਕਹਿੰਦੇ ਨਜ਼ਰ ਆ ਰਹੇ ਨੇ ਕਿ ਜੋ ਕੌਮੀ ਮਸਲੇ ਨੇ, ਮੁੱਦੇ ਨੇ ਸਿੱਖ ਕੌਮ ਦੇ, ਉਹਨਾਂ ਦੇ ਹੱਲ ਵਾਸਤੇ ਜੋ ਸਿੱਖ ਸੰਗਤ ਇਕੱਠੀ ਹੋਈ ਆ ਉਹਨਾਂ ਦੇ ਸਹਿਯੋਗ ਲਈ ਅਸੀਂ ਪਹੁੰਚੇ ਹਾਂ ਇੱਥੇ। ਪਰ ਤਸਵੀਰ ਕੀ ਰਹਿਣ ਵਾਲੀ ਹੈ, ਕਿਉਂਕਿ ਲਗਾਤਾਰ ਬਹੁਤ ਸਮਾਂ ਬੀਤ ਗਿਆ, ਸਰਕਾਰਾਂ ਬਦਲ ਚੁੱਕੀਆਂ ਨੇ, ਬਸ ਸਿਰਫ ਸਿਆਸਤ ਹੁੰਦੀ ਹੈ ਕਿ ਇਨਸਾਫ਼ ਦੇ ਦਾਂਗੇ ਇਨਸਾਫ਼ ਦੇ ਦਾਂਗੇ, ਪਰ ਇਨਸਾਫ਼ ਨਜ਼ਰ ਨਹੀਂ ਆਉਂਦਾ। ਬੰਦੀ ਸਿੰਘਾਂ ਦੀ ਗੱਲ ਆਉਂਦੀ ਹੈ, ਉਹਨਾਂ ਨੂੰ ਵੀ ਕਿਹਾ ਜਾਂਦਾ ਕਿ ਛੱਡ ਦੇਵਾਂਗੇ, ਪਰ ਛੱਡਦੇ ਨਜ਼ਰ ਨਹੀਂ ਆਉਂਦੇ। ਪਰ ਤਸਵੀਰ ਕੀ ਰਹਿੰਦੀ ਹੈ, ਸਿੱਖ ਸੰਗਤ ਦੇ ਜਿਹੜੇ ਆ ਜਜ਼ਬਾਤਾਂ ਦੇ ਨਾਲ ਖੇਡਿਆ ਜਾਂਦਾ, ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਤਸਵੀਰ ਕੀ ਹੁੰਦੀ ਹੈ ਕਿ ਵਾਕਈ ਬੰਦੀ ਸਿੰਘ ਰਿਹਾਅ ਹੋਣਗੇ, ਲਾਪਤਾ ਜਿਹੜੇ ਸਰੂਪ ਨੇ ਉਹ ਸਿੱਖ ਸੰਗਤ ਨੂੰ ਵਾਪਸ ਦਿੱਤੇ ਜਾਣਗੇ, ਜਿਹੜੇ ਵੀ ਮੁੱਦੇ ਨੇ ਸਿੱਖ ਦੇ ਸਿੱਖਾਂ ਦੇ ਉਹ ਇਨਸਾਫ਼ ਹੁੰਦਾ ਹੈ ਜਾਂ ਨਹੀਂ, ਇਹ ਦੇਖਣਾ ਹੋਏਗਾ। ਵਿਚਾਰ ਸਾਡੇ ਨਾਲ ਜੂ ਸੰਜੇ ਗੁਰ, ਕੈਮਰੇ ਸਹਿਯੋਗ ਸੀ ਗੁਰਪ੍ਰੀਤ ਸਿੰਘ ਮੋਹਾਲੀ ਤੋਂ। ਧੰਨਵਾਦ।